ਆਪਣੇ ਦਾ ਕੀ ਬਣਿਆ ਟੈਸਟ ਦਾ ਇਹ ਨੋਟ ਹੋ ਗਿਆ ਉਹਨਾਂ ਦੇ ਘਰ ਕਿੰਨੇ ਆ ਇਹ ਲਾ ਬਾਬਾ ਪੂਰਾ ਬਹੁਤ
मैं 200 लाना कि तू 80 की गल करने है बस पागल ਉਹਨੇ ਕਹਿਣਾ ਪਤਾ ਉਹਨੇ ਕੀ ਹਿਸਾਬ ਲਾਉਣਾ ਉਹਨੇ ਕਹਿਣਾ ਮੈਂ ਪੱਕਾ ਪੱਕਾ ਤੇਰੇ ਕੋਲ ਕੰਮ ਕਰਾਉਣਾ ਉਹਨਾਂ ਲਾਉਣੀਆਂ ਦਿਹਾੜੀਆਂ ये बाबे सारे काम